ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਕਟਸ ਹੇਅਰ ਸਟੱਡੀ ਬਿਕਮਸ ਈਜ਼ੀਅਰ। ਜਿਵੇਂ ਆਪਾਂ ਨੂੰ ਪਤਾ ਹੈ ਜੀ ਈਟੀਡੀ ਦੇ ਰਿਗਾਰਡਿੰਗ ਕੇਸ ਲੱਗਿਆ ਹੋਇਆ ਸੀ ਤੇ ਜੁਆਇਨਿੰਗ ਦੇ ਜਿਹੜੀ ਪ੍ਰੋਸੈਸ ਤੇ ਜਿਹੜਾ ਸੀਗਾ ਸਟੇ ਸੀਗਾ ਵੀ ਜੁਆਇਨਿੰਗ ਤਦ ਤੱਕ ਨਹੀਂ ਹੋ ਸਕਦੀ ਜਦ ਤੱਕ ਕੋਰਟ ਦੇ ਆਰਡਰਸ ਨਹੀਂ ਆਉਂਦੇ। ਆਪਾਂ ਨੂੰ ਪਤਾ ਸੀਗਾ ਕੇਸ ਲੱਗਿਆ ਹੋਇਆ ਸੀਗਾ ਤੇ ਉਸਦੀ ਜਿਹੜੀ ਹੀਅਰਿੰਗ ਸੀਗੀ ਜੀ ਉਹ ਅਰਜੈਂਟ ਹੀਅਰਿੰਗ ਜਿਹੜੀ ਕਰਵਾਈ ਗਈ 31 ਮਾਰਚ ਨੂੰ ਕਰਵਾਈ ਗਈ ਸੀ। 31 ਮਾਰਚ 2021 ਤੁਸੀਂ ਦੇਖ ਸਕਦੇ ਹੋ ਕੇਸ ਲਿਸਟ ਜਿਹੜੀ ਡੇਟ ਹੈਗੀ ਹੈ 31 ਮਾਰਚ 2021 ਦੀ ਹੀਅਰਿੰਗ ਕਰਵਾਈ ਗਈ। ਕੇਸ ਕਿਹਨਾਂ ਦੁਆਰਾ ਲਗਾਇਆ ਗਿਆ ਸੀਗਾ ਜੀ ਆਪਾਂ ਇੱਥੇ ਤੁਹਾਨੂੰ ਸ਼ੋਅ ਕਰਦੇ ਨੇ ਪਟੀਸ਼ਨਰ ਦਾ ਨੇਮ ਦਲਜੀਤ ਕੌਰ ਐਂਡ ਅਦਰਸ ਵਰਸਿਸ ਸਟੇਟ ਆਫ ਪੰਜਾਬ ਜਿਹੜਾ ਹੈਗਾ ਉਹ ਕੇਸ ਸੀਗਾ ਜੀ। ਇਹਦੇ ਵਿੱਚ ਇਹਨਾਂ ਨੇ ਨੈਕਸਟ ਡੇਟ ਜਿਹੜੀ ਹੈਗੀ ਆ ਉਹ 7 ਅਪ੍ਰੈਲ ਪਾ ਦਿੱਤੀ ਹੈ, ਮਤਲਬ ਕੋਈ ਫੈਸਲਾ ਅੱਜ ਨਹੀਂ ਹੋਇਆ ਤੇ ਨੈਕਸਟ ਡੇਟ ਜਿਹੜੀ ਆ ਉਹ 7 ਅਪ੍ਰੈਲ ਨੂੰ ਕਰ ਦਿੱਤੀ ਹੈ। ਕੇਸ ਕੀ ਸੀਗਾ ਇੱਕ ਵਾਰ ਮੈਂ ਤੁਹਾਨੂੰ ਸਾਰਾ ਪੂਰਾ ਕੇਸ ਜਿਹੜਾ ਉਹ ਸ਼ੋਅ ਕਰ ਦਿੰਦੀ ਹਾਂ। ਇਹ ਉਹ ਕੇਸ ਸੀਗਾ ਦਲਜੀਤ ਕੌਰ ਐਂਡ ਅਦਰਸ ਵਰਸਿਸ ਸਟੇਟ ਆਫ ਪੰਜਾਬ ਐਂਡ ਅਦਰਸ ਕਰਕੇ ਕੇਸ ਸੀਗਾ ਜੀ। ਤੇ ਇਹਦੇ ਵਿੱਚ 664 ਬੈਕਲੌਗ ਦੀ ਪੋਸਟਾਂ ਵਾਲਾ ਇਹ ਜਿਹੜਾ ਸਟੇ ਮੰਗੀ ਹੋਈ ਸੀ ਉਹਨਾਂ ਨੇ ਮੋਡ ਆਫ ਸਿਲੈਕਸ਼ਨ ਤੇ ਉਹ ਸਟੇ ਵਾਲਾ ਇਹ ਕੇਸ ਹੈਗਾ ਸੀ ਤੇ ਇਸ ਦੀ ਅਰਜੈਂਟ ਹੀਅਰਿੰਗ ਅੱਜ 31 ਮਾਰਚ 2021 ਨੂੰ ਕਰਵਾਈ ਗਈ ਤੇ ਉਸ ਦੇ ਵਿੱਚ ਨੈਕਸਟ ਡੇਟ ਜਿਹੜੀ ਦੇਖ ਸਕਦੇ ਹੋ ਨੈਕਸਟ ਡੇਟ ਜਿਹੜੀ ਹੈ 7 ਅਪ੍ਰੈਲ 2021 ਜਿਹੜੀ ਆ ਉਹ ਪਾ ਦਿੱਤੀ ਗਈ ਹੈ। ਤਾਂ ਫਿਲਹਾਲ ਜਿਹੜਾ 7 ਅਪ੍ਰੈਲ ਤੱਕ ਹੋਰ ਜਿਹੜਾ ਹੈ ਹੁਣ ਟਾਈਮ ਜਿਹੜਾ ਐਕਸਟੈਂਡ ਹੋ ਗਿਆ। ਦੇਖੋ 7 ਅਪ੍ਰੈਲ ਨੂੰ ਹੁਣ ਕੀ ਫੈਸਲਾ ਆਉਂਦਾ ਹੈਗਾ ਜੀ। ਤੇ ਮੁੱਦੇ ਉਹੀ ਨੇ ਜੀ ਈਟੀਟੀ ਦੇ ਵਿੱਚ, ਕਿਉਂਕਿ ਈਟੀਟੀ ਦੇ ਵਿੱਚ ਅਗਰ ਆਪਾਂ ਰਾਈਟ ਟੂ ਐਜੂਕੇਸ਼ਨ ਦੀ ਗੱਲ ਕਰ ਲਈਏ ਜੀ ਰਾਈਟ ਟੂ ਐਜੂਕੇਸ਼ਨ ਐਕਟ ਦੇ ਵਿੱਚ ਸਾਫ਼-ਸਾਫ਼ ਲਿਖਿਆ। ਔਰ ਜਦੋਂ ਇਹ ਪੋਸਟਾਂ ਦਾ ਐਡਵਰਟੀਜ਼ਮੈਂਟ ਆਇਆ ਸੀ ਉਦੋਂ ਵੀ ਸੀਗਾ ਕਿ ਜਿਹੜੇ ਕੈਂਡੀਡੇਟਸ ਨੇ ਪੀਐਸਟੈਟ 1 ਜਿਹੜਾ ਕਲੀਅਰ ਕੀਤਾ ਹੋਵੇ ਕਿ ਉਹ ਅਸੈਂਸ਼ੀਅਲ ਕੁਆਲੀਫਿਕੇਸ਼ਨ ਹੈ। ਜਿਹਨੇ ਪੀਐਸਟੈਟ 1 ਕਲੀਅਰ ਨਹੀਂ ਕੀਤਾ ਉਹ ਜਿਹੜਾ ਹੈਗਾ ਟੀਚਰ ਨਹੀਂ ਲੱਗ ਸਕਦਾ। ਤਾਂ ਇਹ ਅਸੈਂਸ਼ੀਅਲ ਕੁਆਲੀਫਿਕੇਸ਼ਨ ਸੀਗੀ। ਤਾਂ ਹੁਣ ਮੰਗ ਇਹੀ ਚੱਲ ਰਹੀ ਹੈ ਜੀ ਕਿ ਜਿਨ੍ਹਾਂ ਨੂੰ ਜਿਹੜੇ ਈਟੀਟੀ ਦੇ ਵਿੱਚ ਜਿਨ੍ਹਾਂ ਨੇ ਪੀਐਸਟੈਟ 1 ਕਲੀਅਰ ਕੀਤਾ ਹੋਇਆ ਉਹਨਾਂ ਨੂੰ ਕੰਸੀਡਰ ਕੀਤਾ ਜਾਵੇ, ਕਿਉਂਕਿ ਉਹ ਅਸੈਂਸ਼ੀਅਲ ਕੁਆਲੀਫਿਕੇਸ਼ਨ ਔਰ ਐਕਟ ਉੱਤੇ ਕੋਈ ਨਹੀਂ ਹੋ ਸਕਦਾ। ਤੇ ਇਹ ਮੰਗ ਚੱਲ ਰਹੀ ਹੈ। ਬਾਕੀ 664 ਪੋਸਟਾਂ ਦੇ ਰਿਗਾਰਡਿੰਗ ਉਹਨਾਂ ਨੇ ਕਿਹਾ ਸੀਗਾ ਕਿ 664 ਪੋਸਟਾਂ ਜਿਹੜੀਆਂ ਨੇ ਬੈਕਲੌਗ ਦੀਆਂ ਪੋਸਟਾਂ ਸੀ ਤੇ ਜਦੋਂ ਉਹ ਪੋਸਟਾਂ ਆਈਆਂ ਸੀਗੀਆਂ ਉਹਦੇ ਵਿੱਚ ਕੋਈ ਵੀ ਐਕਸਟਰਾ ਮਾਰਕਸ ਜਿਹੜੀ ਹੈ ਉਹ ਦੇਣ ਦੀ ਕੋਈ ਗੱਲ ਨਹੀਂ ਸੀ ਕੀਤੀ ਗਈ। ਤਾਂ ਇਸ ਕਰਕੇ ਉਹਨਾਂ ਨੇ ਜਿਹੜੇ 5 ਐਕਸਟਰਾ ਮਾਰਕਸ ਦੇਣ ਦੀ ਗੱਲ ਕੀਤੀ ਗਈ ਹੈ। ਤਾਂ ਹੁਣ ਇਸ ਕੇਸ ਦੇ ਵਿੱਚ ਇਹ ਚੱਲ ਰਿਹਾ ਵੀ ਉਹ ਜਿੰਨੇ ਵੀ ਐਕਸਟਰਾ ਮਾਰਕਸ ਹੈਗੇ ਆ ਉਹ ਕੱਟੇ ਜਾਣ। ਤਾਂ ਉਮੀਦ ਸੀਗੀ ਕਿ ਕੇਸ ਦੇ ਵਿੱਚ ਜਿਹੜੀ ਸੁਣਵਾਈ ਹੋਏਗੀ ਉਹਦੇ ਵਿੱਚ ਫੈਸਲਾ ਇਹੀ ਆਵੇ ਕਿ ਜਿਹੜੇ ਮਾਰਕਸ ਆ ਉਹ ਕੱਟੇ ਜਾਣ। ਜਿੰਨੇ ਵੀ ਐਕਸਟਰਾ ਮਾਰਕਸ ਹੈਗੇ ਚਾਹੇ ਉਹ B.ed ਦੇ 5 ਮਾਰਕਸ ਹੋਣ ਜਾਂ ਕੋਈ ਹੋਰ ਐਕਸਟਰਾ 10 ਨੰਬਰ ਹੋਣ ਤਾਂ ਉਹ ਕੱਟੇ ਜਾਣ। ਅਤੇ ਪੀਐਸਟੈਟ 1 ਜਿਨ੍ਹਾਂ ਦਾ ਕਲੀਅਰ ਹੈਗਾ ਉਹਨਾਂ ਨੂੰ ਹੀ ਕੰਸੀਡਰ ਕੀਤਾ ਜਾਵੇ, ਕਿਉਂਕਿ ਉਹ ਅਸੈਂਸ਼ੀਅਲ ਕੁਆਲੀਫਿਕੇਸ਼ਨ ਹੈ। ਇਹ ਵੀ ਮੰਗ ਜਿਹੜੀ ਈਟੀਟੀ ਵਾਲਿਆਂ ਦੀ ਚੱਲ ਰਹੀ ਹੈ। ਬਾਕੀ ਕੇਸ ਦੀ ਡੇਟ ਤਾਂ ਜਿਹੜੀ 7 ਅਪ੍ਰੈਲ ਪਾ ਦਿੱਤੀ ਹੈ ਅੱਗੇ। ਇਹ ਹੋ ਸਕਦਾ ਕਿ ਅਗਰ ਗਵਰਨਮੈਂਟ ਜਿਹੜੀ ਹੈਗੀ ਉਹ ਪਹਿਲਾਂ ਹੀ ਡਿਸੀਜ਼ਨ ਲੈ ਲਵੇ ਔਰ ਨੋਟਿਸ ਜਾਰੀ ਕਰ ਦੇਵੇ ਕਿ ਇਹਨਾਂ ਸਾਰਿਆਂ ਦੇ ਰਿਗਾਰਡਿੰਗ, ਜਿਵੇਂ ਕੈਟੇਗਰੀ ਚੇਂਜ ਦੇ ਵਿੱਚ ਉਹਨੇ ਇੱਕ ਬੈਕ ਸਟੈਪ ਪਹਿਲਾਂ ਹੀ ਲੈ ਲਿਆ ਸੀਗਾ ਕੋਰਟ ਦੇ ਆਰਡਰ ਤੋਂ ਪਹਿਲਾਂ, ਤਾਂ ਫਿਰ ਕੋਰਟ ਦੇ ਆਰਡਰ ਤੋਂ ਪਹਿਲਾਂ ਵੀ ਪ੍ਰੋਸੈਸ ਜਿਹੜਾ ਹੋ ਸਕਦਾ ਹੈ। ਬਾਕੀ ਜਿਹੜੀ ਰਹੀ ਗੱਲ ਸਟੇ ਦੀ, ਤਾਂ ਸਟੇ ਜਿਹੜੀ ਹੈ ਜੀ ਉਹ ਜੁਆਇਨਿੰਗ 'ਤੇ ਹੈਗੀ ਹੈ। ਪ੍ਰੋਸੈਸ ਚੱਲ ਜਾਂਦਾ ਹੁੰਦਾ ਚੱਲਦਾ ਰਹਿੰਦਾ, ਮਤਲਬ ਪ੍ਰੋਸੈਸ ਲਿਸਟਾਂ ਵਗੈਰਾ ਆ ਜਾਂਦੀਆਂ ਨੇ ਅਤੇ ਜੁਆਇਨਿੰਗ ਜਿਹੜੀ ਆ ਉਹ 'ਤੇ ਸਟੇ ਲੱਗੀ ਹੋਈ ਹੈ ਕਿ ਜੁਆਇਨਿੰਗ ਤਦ ਤੱਕ ਨਹੀਂ ਹੋ ਸਕਦੀ ਜਦ ਤੱਕ ਕੋਰਟ ਦੇ ਆਰਡਰ ਨਹੀਂ ਆਉਂਦੇ। ਹਾਂ, ਅਗਰ ਪਹਿਲਾਂ ਹੀ ਪਟੀਸ਼ਨਰਸ ਦੀ ਮੰਗ ਨੂੰ ਮੰਨ ਲਿਆ ਜਾਵੇ ਔਰ ਜਿਹੜੀ ਗਵਰਨਮੈਂਟ ਹੈ ਉਸਨੂੰ ਮੰਨ ਲਵੇ ਅਤੇ ਉਸਦੇ ਅਕੋਰਡਿੰਗ ਸਾਰੀ ਭਰਤੀ ਕਰੇ ਪ੍ਰੋਸੈਸ ਕਰੇ ਤਾਂ ਫਿਰ ਸਾਰਾ ਪ੍ਰੋਸੈਸ ਇਦੋਂ ਵੀ ਜਲਦੀ ਹੋ ਸਕਦਾ। ਬਾਕੀ ਦੇਖੋ ਨੈਕਸਟ ਡੇਟ ਦੇ ਵਿੱਚ ਕੀ ਜਿਹੜਾ ਡਿਸੀਜ਼ਨ ਲਿੱਤਾ ਜਾਂਦਾ। ਇਹ ਸੀਗੀ ਇਨਫੋਰਮੇਸ਼ਨ। ਆਈ ਹੋਪ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। ਥੈਂਕ ਯੂ।